अस्सलाम वालेकुम नाज़रीन। हसन अब्दाल गुरुद्वारा पंजा साहब में बैसाखी मेला शुरू हो गया। ये सिख यात्री खड़े हैं, ये जा रहे हैं वली कंधारी पे। भारत से 1952 सिख यात्री आए हैं और ये जा रहे हैं, इनमें से जो सेहतमंद हैं वो जा रहे हैं वली कंधारी पे और ये नारेबाजी कर रहे हैं, आपको दिखा रहे हैं ये मनाजर, और ये जा रहे हैं वली कंधारी पे। इस मौके पर इनकी इबादत जो है वो भी आपको दिखाऊंगा और कुछ सिख यात्रियों से मैंने गुफ्तगू की है वो भी आप तक पहुंचाऊंगा जी। नाज़रीन, ये सारे सिख यात्री वली कंधारी पे जा रहे हैं। लाइनों में ख्वातीन भी हैं और मर्द भी हैं। मैं खामोश इसलिए था ताकि आपको ये मनाजर नज़र आते रहें, और ये मनाजर हैं गुरुद्वारा पंजा साहब से वली कंधारी तक जा रहे हैं जो सिख यात्री, वो आपको दिखा रहा हूँ।
ये सिक्योरिटी कांस्टेबल हैं शिराज खान और एएसआई अमजद शाह साहब मौजूद हैं। ये अपनी निगरानी में गिनती करके इनको वली कंधारी भी भेज रहे हैं और वापस भी इस तरह ही गिनती करके इनको वापस लाया जाएगा। इनके साथ महकमा औकाफ का स्टाफ भी है और पुलिस की सिक्योरिटी भी मौजूद है। शिराज खान बड़े तरीके से बहुत ही अच्छी तरतीब से एक एक करके गिनती करके इनको ऊपर भेज रहा है। साथ पुलिस अफसरान मौजूद हैं और अमजद साहब भी मौजूद हैं। जी नाज़रीन, आपको सिख यात्रियों की गुरुद्वारा पंजा साहब से वली कंधारी के मनाजर भी आपको दिखा रहा हूँ और फिर आगे जो अंदर के मनाजर हैं वो भी आपको दिखाता हूँ। इस मौका पर जो डीएसपी हैं अजाज साहब वो मौजूद हैं, मदर शाह साहब मौजूद हैं और दीगर जो आला हुकाम हैं वो भी मौजूद हैं। सिख यात्रियों को अपनी निगरानी में ये वली कंधारी पे भेज रहे हैं और निगरानी कर रहे हैं। जी सिख यात्रियों के लिए बड़े फूल प्रूफ सिक्योरिटी अरेंजमेंट है। एलीट फोर्स भी मौजूद है, डीएसपी साहब मौजूद हैं, मदर शाह साहब हैं, अमजद साहब हैं और दीगर भी हुकाम इस मौके पर मौजूद हैं। नाज़रीन, ये सिख यात्री पाकिस्तानी हैं और मुख्तलिफ शहरों से आए हैं। ये ज़्यादातर जो अभी लाइनों में खड़े हैं ये सवात दीर और इस साइड से आए हैं। ये मनाजर हैं बैसाखी मेला के और ये अपने लाइनों में खड़े हैं गुरुद्वारा पंजा साहब जाने के लिए। नाज़रीन, ये सिख यात्री बच्चे जो है स्नान कर रहे हैं। ये अंदर तालाब बने हुए गुरुद्वारे में, ये इबादत में मसरूफ़ हैं जी। गुरुद्वारे के अंदर के मनाजर हैं गुरुद्वारा पंजा साहब असनब दाल के। सिख यात्री जो आए हुए हैं वो इबादत में मसरूफ़ हैं। ये मनाजर हैं अंदर के और ये आपको दिखा रहा हूँ। मुख्तलिफ़ इलाकों से आए हैं, मुख्तलिफ़ ममालिक से आए हैं और भारत से भी आए हैं। ये इस वक्त मसरूफ़ हैं अपनी इबादत में। ये अंदर के मनाजर हैं। नाज़रीन, ये सिख यात्री अपना लंगर कर रहे हैं गुरुद्वारा पंजा साहब असनब दाल के अंदर। इनके लंगर मौजूद है, ये इस वक्त लंगर खाने में मसरूफ़ हैं। ये मनाजर आपको दिखा रहा हूँ जी। ये नाज़रीन, बड़ी तादाद में सिख यात्री ख्वातीन मर्द आए हुए हैं। ये मनाजर हैं गुरुद्वारा पंजा साहब असनब दाल के अंदर के। पुलिस भी सामने नज़र आ रही है और बड़ी तादाद में ख्वातीन भी मौजूद हैं और दीगर जो अफराद हैं वो भी कुर्सियों पर बैठे हुए हैं। बैसाखी मेला जारी है और मैं असनब दाल में मौजूद हूँ गुरुद्वारा पंजा साहब में। ये फैमिली अमेरिका से आई है, मैं इनसे पूछते हैं इनका नाम क्या है। हाँ जी, मेरा नाम जसविंदर कौर है, मैं अमेरिका तो आई हूँ। मैं पहले भी 2019 बिच मैं इतने आई सी, तो मैं चंगा लग्या, मैं फिर दोबारा आई हूँ बैसाखी सैलीब्रेशन। तुसी अमेरिका तो आए, कितना अच्छा लगा इतने आके। हाँ जी, सानू बहुत चंगा लग्या। हाँ जी, हाँ बहुत खुशी हुई। आप सबको मिलकर, आप लोग बहुत अच्छे हैं, बहुत रिस्पेक्ट करते हैं,
ਬਹੁਤ ਅੱਛਾ ਲੱਗਾ। ਸੜਕ ਦਾ ਨਾਮ? ਮੇਰਾ ਨਾਮ ਬਲਦੇਵ ਸਿੰਘ ਗੇਲਨ ਹੈ ਜੀ। ਮੈਂ USA ਤੋਂ ਆਇਆ ਜੀ, ਕੈਲੀਫੋਰਨੀਆ ਤੋਂ, ਅਤੇ ਪਹਿਲੀ ਵਾਰੀ ਆਇਆ। ਬਹੁਤ ਵਧੀਆ ਲੱਗਾ ਮੈਨੂੰ ਇੱਥੇ ਆ ਕੇ। ਲੋਕ ਇੱਥੇ ਦੇ ਬਹੁਤ ਮਿਲਣਸਾਰ ਆ, ਬਹੁਤ ਵਧੀਆ ਨਾਈਸ ਪੀਪਲ ਆ, ਅਤੇ ਮੈਨੂੰ ਗੁਰਦੁਆਰੇ ਸਾਰੇ ਲੋਕ ਆ ਕੇ ਆਉਣ ਦੀ ਕੋਸ਼ਿਸ਼ ਕਰਨ। ਮੈਂ ਵਿਸਾਖੀ ਸੈਲੀਬ੍ਰੇਸ਼ਨ 'ਤੇ ਇੱਥੇ ਆਇਆ। ਤੁਹਾਡਾ ਕੀ ਨਾਮ ਹੈ ਜੀ? ਜਸਵੰਤ ਸਿੰਘ। ਕਿਹੜੀ ਜਗ੍ਹਾ ਤੋਂ ਆਏ ਹੋ? ਅਸੀਂ ਬਰਨਾਲੇ ਤੋਂ ਆਏ ਹਾਂ ਜੀ, ਪੰਜਾਬ ਇੰਡੀਆ। ਗੁਰਦੁਆਰਾ ਪੰਜਾ ਸਾਹਿਬ ਨੇ ਇੰਤਜ਼ਾਮਾਤ ਕੈਸੇ ਤੁਸੀਂ ਕੈਸੇ ਮਹਿਸੂਸ ਹਨ ਆਪਾਂ ਵਿਸਾਖੀ ਮੇਲਾ 'ਚ? ਬਹੁਤ ਵਧੀਆ, ਹਰ ਵਾਰੀ ਇਹਦੇ ਮੈਂ ਤੀਸਰੀ ਵਾਰ ਆ ਚੁੱਕਿਆ ਅਸੀਂ, ਅਤੇ ਬਹੁਤ ਵਧੀਆ ਇੰਤਜ਼ਾਮ ਹੁੰਦੇ ਨੇ। ਲੇਕਿਨ ਇੱਕ ਤਾਂ ਜੋ ਟ੍ਰੇਨ ਦਾ ਕਿਰਾਇਆ ਹੈ ਉਹ ਸਾਨੂੰ ਜ਼ਿਆਦਾ ਪਿੰਚ ਕਰਦਾ ਵੀ ਜ਼ਿਆਦਾ ਹੈ। ਇੱਕ ਜਿਹੜੀਆਂ ਬੱਸਾਂ ਲੈ ਕੇ ਆਉਂਦੀਆਂ ਉਹ ਬਹੁਤ ਲੁੱਟ ਕਰਦੇ ਹੈ, ਅਤੇ ਇੰਡੀਅਨ ਕਰੰਸੀ ਸਾਡੇ ਤੋਂ 1800 ਰੁਪਏ ਲੈ ਲਿਆ ਇੱਕ ਪਰ ਸਵਾਰੀ ਦਾ, ਅਤੇ ਲੇਕਿਨ ਇੱਥੇ ਆ ਕੇ ਫਿਰ ਸਾਡੇ ਨਾਲ ਗੱਲਬਾਤ ਕਰਦੇ ਕਹਿੰਦੇ ਦੁਬਾਰਾ ਕਿਰਾਇਆ ਦਿਓ ਸਟੇਸ਼ਨ ਤੋਂ ਲੈ ਕੇ ਇੱਥੋਂ ਤੱਕ, ਅਤੇ ਇਸ ਤਰ੍ਹਾਂ ਕਰਕੇ ਵੀ ਨਹੀਂ ਹੋਣਾ ਚਾਹੀਦਾ। ਬਾਕੀ ਗੁਰਦੁਆਰੇ ਦਾ ਇੰਤਜ਼ਾਮ ਬਹੁਤ ਵਧੀਆ ਹੈ, ਬਾਕੀ ਜੋ ਇੱਥੋਂ ਦੇ ਪਬਲਿਕ ਹੈ, ਆਵਾਮ ਹੈ, ਬੜੇ ਪਿਆਰ ਨਾਲ ਮਿਲਦੀ ਹੈ। ਸਾਨੂੰ ਲੱਗ ਨਹੀਂ ਰਿਹਾ ਕਿ ਅਸੀਂ ਵੀ ਕਿਸੇ ਅਲੱਗ ਕੰਟਰੀ 'ਚ ਆਏ ਹਾਂ, ਸਾਨੂੰ ਲੱਗਦਾ ਅਸੀਂ ਆਪਣੇ ਕੰਟਰੀ 'ਚ ਫਿਰ ਰਹੇ ਹਾਂ। ਸਾਡਾ ਆਪਣਾ ਹੈ ਇਹ ਜੀ, ਵੀ ਜੋ ਵੀ ਇਹ ਪੰਜਾਬ ਹੈ ਨਾ, ਲਹਿੰਦਾ ਪੰਜਾਬ, ਇਹ ਸਾਡਾ ਆਪਣਾ ਪੰਜਾਬ ਹੈ, ਅਤੇ ਸਾਡੇ ਇਹ ਭੈਣ ਭਾਈ ਸਾਡੇ ਆਪਣੇ ਨੇ, ਬੜੇ ਪਿਆਰ ਨਾਲ ਸਾਨੂੰ ਸਤਿਕਾਰ ਦਿੰਦੇ ਨੇ, ਮਿਲਦੇ ਨੇ। ਬਾਕੀ ਸਰਕਾਰ ਦੇ ਇੰਤਜ਼ਾਮ ਬਹੁਤ ਵਧੀਆ ਨੇ, ਹੋਰ ਜਿੰਨੇ ਵੀ ਇਹ ਲੰਗਰ ਪਾਣੀ ਦਾ ਹੈ, ਚਾਹ ਪਾਣੀ ਦਾ ਇੰਤਜ਼ਾਮ ਵਾਧੂ ਹੈ, ਅਤੇ ਸੋ ਮੈਂ ਵਧਾਈ ਦਿੰਦਾ ਇੱਥੋਂ ਦੀ ਸਰਕਾਰ ਨੂੰ, ਇੱਥੋਂ ਦੇ ਆਵਾਮ ਨੂੰ, ਕਿ ਇੰਨੇ ਵਧੀਆ ਇੰਤਜ਼ਾਮ ਕਰਨ ਲਈ, ਅਤੇ ਸਾਡਾ ਖੈਰ ਮਕਦਮ ਕੀਤਾ ਇਹਨਾਂ ਨੇ ਸਟੇਸ਼ਨ 'ਤੇ, ਸਾਡਾ ਬੜਾ ਸੋਹਣਾ ਸਤਿਕਾਰ ਕੀਤਾ ਆਇਆਂ ਦਾ, ਜੀ ਆਇਆਂ ਕਿਹਾ ਸਾਨੂੰ, ਬਹੁਤ ਬਹੁਤ ਧੰਨਵਾਦ। ਆਪਣਾ ਨਾਮ ਕਿਆ ਹੈ? ਮੇਰਾ ਨਾਮ ਕੁਲਦੀਪ ਕੌਰ ਵਾਲੀਆ ਹੈ, ਮੈਂ ਦਿੱਲੀ ਸੇ ਆਈ ਹੂੰ, ਮੇਰੀ ਇਹ 9th ਵਿਜ਼ਿਟ ਹੈ, ਔਰ ਮੈਂ ਯਹਾਂ ਆ ਕੇ ਬਹੁਤ ਖੁਸ਼ ਹੋਤੀ ਹੂੰ। ਜਬ ਵੀ ਮੇਰਾ ਮਨ ਕਰਤਾ ਹੈ ਮੈਂ ਹਰ ਦੂਸਰੇ ਤੀਸਰੇ ਸਾਲ ਯਹਾਂ ਕਾ ਪ੍ਰੋਗਰਾਮ ਬਣਾ ਲੈਤੀ ਹੂੰ। ਯਹਾਂ ਕੇ ਜੋ ਆਵਾਮ ਹੈ, ਯਹਾਂ ਕੀ ਜੋ ਸਰਕਾਰ ਹੈ, ਯਹਾਂ ਕੀ ਜੋ ਪ੍ਰਬੰਧਕ ਕਮੇਟੀ ਹੈ, ਔਰ ਗੋਪਾਲ ਸਿੰਘ ਚਾਵਲਾ ਜੋ ਪੰਜਾਬੀ ਸਿੱਖ ਸੰਗਤ ਕੇ ਲੀਏ ਕੰਮ ਕਰ ਰਹੇ ਹੈ, ਮੁਝੇ ਬਹੁਤ ਖੁਸ਼ੀ ਹੋਤੀ ਹੈ ਕਿ ਬਹੁਤ ਪਹਿਲੇ ਸੇ ਇੰਪਰੂਵਮੈਂਟ ਹੈ, ਔਰ ਕਾਫੀ ਅੱਛਾ ਧਿਆਨ ਦਿਆ ਜਾਤਾ ਹੈ ਹਮ ਲੋਗੋਂ ਕਾ। ਲੇਕਿਨ ਮੇਰੇ ਕੁਛ ਸੁਝਾਵ ਵੀ ਹੈ ਯਹਾਂ ਪਰ, ਕਿ ਮੈਂ ਯਹਾਂ ਕੀ ਸਰਕਾਰ ਯਾ ਕਿ ਔਕਾਬਾਟ ਬਾਡੀ ਕੋ ਔਰ ਜੋ ਅਰੇਂਜਮੈਂਟ ਕਰਤੇ ਹੈ, ਸਬਸੇ ਪਹਿਲੇ ਤੋਂ ਮੇਰੀ ਉਨਸੇ ਰਿਕੁਐਸਟ ਹੈ ਕਿ ਆਪ ਯਹਾਂ ਪੇ ਸਬਸੇ ਲਾਈਨੇ ਬਨਵਾਏ, ਕਿ ਲੋਕ ਇੱਕ ਦੂਸਰੇ ਕੋ ਧੱਕਮ ਧੱਕੀ ਕਰਤੇ ਹੈ, ਇਹ ਨਹੀਂ ਦੇਖਤੇ ਕਿ ਕੋਈ ਛੋਟਾ ਹੈ ਕੋਈ ਬੜਾ ਹੈ, ਡਿਸਿਪਲਿਨ ਮੇਨਟੇਨ ਨਹੀਂ ਹੋ ਪਾਤਾ, ਜਿਸਸੇ ਹਮ ਲੋਗੋਂ ਕੋ ਬਹੁਤ ਤਕਲੀਫ ਹੋਤੀ ਹੈ, ਔਰ ਥੋੜ੍ਹੀ ਕਲੀਨਨੈਸ ਕੀ ਤਰਫ ਧਿਆਨ ਨਹੀਂ ਦਿਆ ਜਾ ਰਹਾ, ਕੋਈ ਸਵੀਪਰ ਨਹੀਂ ਦਿਖਤਾ, ਸਟੇਅਰਸ ਮੇ ਹਮੇ ਸ਼ਿਟ ਔਰ ਯੂਰੀਨਲ ਕੇ ਲੀਏ ਲੋਕ ਗੰਦਗੀ ਫੈਲਾ ਰਹੇ ਹੈ, ਔਰ ਯਹਾਂ ਵਾਲੰਟੀਅਰ ਕੀ ਬਹੁਤ ਕਮੀ ਹੈ, ਜੋ ਜਿਸਸੇ ਕਿ ਹਮ ਤਾਰੁਫ ਕਰ ਸਕੇ ਜਾਂ ਆਪਣੀ ਕੋਈ ਪ੍ਰੋਬਲਮ ਬਤਾ ਸਕੇ। ਤੋ ਮੇਰਾ ਯਹਾਂ ਕੀ ਸਰਕਾਰ ਸੇ ਇੱਕ ਰਿਕੁਐਸਟ ਹੈ ਯਾ ਪ੍ਰਾਰਥਨਾ ਸਮਝ ਲੇ ਕਿ ਇਨ ਬਾਤੋਂ ਕੀ ਤਰਫ ਧਿਆਨ ਦੇ, ਹਮਾਰੀ ਕਿਸੇ ਬਾਤ ਕੀ ਜੋ ਹਮਨੇ ਕਮੀ ਬਤਾਈ ਹੈ ਉਸਕਾ ਬੁਰਾ ਮਤ ਮਾਨੇ, ਬਲਕਿ ਉਸਮੇ ਸੁਧਾਰ ਕਰੇ, ਤਾਂ ਕਿ ਜੋ ਲੋਕ ਦੁਬਾਰਾ ਆਏ ਤੋ ਉਨਕੋ ਇਨ ਪ੍ਰੋਬਲਮ ਕਾ ਫੇਸ ਨਾ ਕਰਨਾ ਪੜੇ। ਬਾਕੀ ਬਹੁਤ ਅੱਛਾ ਅਰੇਂਜਮੈਂਟ ਕਰ ਰਹੇ ਹੈ, ਬਹੁਤ ਸਾਲੋਂ ਸੇ ਮੈਂ 1980 ਸੇ ਆ ਰਹੀ ਹੂੰ, ਤੋ ਜੋ ਸੁਵਿਧਾਏ ਹਮੇ ਦਿਨੋ ਦਿਨ ਬੜਤੀ ਜਾ ਰਹੀ ਹੈ, ਅੱਛੀ ਮਿਲ ਰਹੀ ਹੈ, ਯਹਾਂ ਕਾ ਆਵਾਮ ਸੇ ਹਮੇ ਬਹੁਤ ਪਿਆਰ ਹੈ, ਹਮਾਰੇ ਬਾਬੇ ਨਾਨਕ ਕੀ ਧਰਤੀ ਹੈ। ਤੋ ਮੇਰੇ ਕੋਲ ਯਹਾਂ ਕੇ ਜੋ ਆਪਣੇ ਮੁਸਲਮਾਨ ਭਾਈ ਹੈ, ਮੇਰੇ ਫਾਦਰ ਲੈਲਪੁਰ ਸੇ ਹੈ, ਤੋ ਮੇਰੀ ਜੜੇ ਯਹਾਂ ਪਰ ਹੈ, ਮੈਂ ਯਹਾਂ ਕੇ ਭਾਈਓਂ ਕਾ ਬਹੁਤ ਬਹੁਤ ਸ਼ੁਕਰੀਆ ਕਰਤੀ ਹੂੰ, ਸਭ ਕਾ ਧੰਨਵਾਦ ਕਰਤੀ ਹੂੰ, ਮਿਹਰਬਾਨੀ, ਅੱਲਾਹ ਪਾਕਮ ਪਾਕ ਹੈ, ਆਪ ਸਭ ਕੋ ਖੁਸ਼ ਰੱਖੇ, ਆਪ ਕੋ ਈਦ ਮੁਬਾਰਕ ਹੋ। ਅਵਤਾਰ ਸਿੰਘ ਹੈ, ਆਏ ਹੈ ਭਾਰਤ ਸੇ ਗੁਰਦੁਆਰਾ ਪੰਜਾ ਸਾਹਿਬ ਮੈਂ, ਤੋ ਇਨ ਸੇ ਪੁੱਛਤੇ ਹੈ ਯੇ ਕਿਆ ਕਹੇਂਗੇ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਜੀ ਐਤਕਾਂ ਦੂਜੀ ਵਾਰ ਆਏ ਹਾਂ, ਸਾਨੂੰ ਪਾਕਿਸਤਾਨ ਆਣ ਕੇ ਬਹੁਤ ਖੁਸ਼ੀ ਹੋਈ ਆ, ਕਿਉਂਕਿ ਅਸੀਂ ਆਪਣੇ ਗੁਰਧਾਮਾਂ ਦੀ, ਜਿਨ੍ਹਾਂ ਦੀ ਅਸੀਂ ਬੜੇ ਲੰਮੇ ਸਮੇਂ ਤੋਂ ਅਰਦਾਸਾਂ ਬੇਨਤੀਆਂ ਕਰਦੇ ਹਾਂ, ਨਨਕਾਣਾ ਸਾਹਿਬ, ਪੰਜਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਦੇ ਖੁੱਲ੍ਹੇ ਖੁੱਲ੍ਹੇ ਦਰਸ਼ਨ ਬਖਸ਼ੋ ਅਰਦਾਸ ਸਾਡੀ ਰੋਜ਼ ਹਰਿਮੰਦਰ ਸਾਹਿਬ 'ਤੇ ਹਰ ਇੱਕ ਥਾਂ 'ਤੇ ਹੋ ਰਹੀ ਸੀ। ਅੱਜ ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਸਾਡੇ 'ਤੇ ਕਿਰਪਾ ਕੀਤੀ ਆ, ਅਸੀਂ ਅੱਜ ਖੁੱਲ੍ਹੇ ਖੁੱਲ੍ਹੇ ਦਰਸ਼ਨ ਕੀਤੇ ਆ। ਅਸੀਂ ਪਾਕਿਸਤਾਨ ਦੇ ਜਿੰਨਾ ਸਾਡੀ ਸਕਿਉਰਿਟੀ ਦਾ ਉਹਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ, ਇੱਥੋਂ ਦੇ ਪ੍ਰਧਾਨ ਮੰਤਰੀ ਦਾ ਵੀ ਧੰਨਵਾਦ ਕਰਦੇ ਹਾਂ, ਇੰਡੀਆ ਦੇ ਪ੍ਰਧਾਨ ਮੰਤਰੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਵੀਜ਼ਾ ਲਾ ਕੇ ਪਾਕਿਸਤਾਨ ਦੇ ਦਰਸ਼ਨ ਕਰਾਏ ਆ। ਗੁਰੂ ਨਾਨਕ ਇਹਨਾਂ ਦੇ ਅੰਦਰ ਹਿਰਦੇ ਵਿੱਚ ਵਸਿਆ, ਤਾਂ ਅਸੀਂ ਬਹੁਤ ਖੁੱਲ੍ਹੇ ਖੁੱਲ੍ਹੇ ਦਰਸ਼ਨ ਕੀਤੇ। ਇੱਥੋਂ ਦੀ ਬਹੁਤ ਵੱਡੀ ਅਰੇਂਜਮੈਂਟ ਆ, ਲੰਗਰ ਦਾ ਪ੍ਰੋਗਰਾਮ ਬਹੁਤ ਵਧੀਆ ਵਾ, ਇੱਥੇ ਸੰਗਤਾਂ ਵਾਸਤੇ ਇਹ ਸਾਰੇ ਹਾਲ ਬਣੇ ਹੋਏ ਨੇ, ਸਾਰੇ ਰੈਸਟ ਕਰ
अपना बैठे ने ते सारा आराम कर रहे ने। इतों की सरकार ने साढ़े वास्ते सिक्योरिटी के भी बड़े उच्चे पद्धर से साढ़े प्रबंध किए ने। इन्हों का ही बहुत दिलों धन्यवाद करते हैं। वाहेगुरू जी का खालसा वाहेगुरू फतेह। नाज़रीन विसाखी मेला जारी है, मेरे साथ मौजूद हैं डॉक्टर मुजतबा हैदर साहब, ये तहसील हेडक्वार्टर अस्पताल हसनउद्दाल की तरफ से आए हैं और यहाँ जो सिख यात्री आ रहे हैं उनको इब्तदाई तिबी इमदाद जो है फराहम कर रहे हैं। इनसे पूछते हैं कि ये इस वक्त तक कितने मरीज़ों को तिबी इमदाद दे चुके हैं। ये हम तकरीबन 101 मरीज़ देख चुके हैं। ज़्यादातर हल्की फुल्की बीमारियों वाले ही हैं, जिनको सफ़र के साथ मसाइल पेश आते हैं। बीपी शुगर के मरीज़ भी हैं, ज़्यादातर बस उनकी थोड़ी बहुत जितनी हेल्प हो सके वो यहाँ पे कर रहे हैं। आप भारत से आए हुए सिख यात्रियों की यहाँ खिदमत कर रहे हैं, कैसे महसूस होता है? बस पाकिस्तानी अपनी मेहमान नवाजी के लिए जाने जाते हैं, तो हम भी कोशिश यही कर रहे हैं कि उनको जितना कंफर्टेबल कर सकें उतना, मतलब जितनी उनकी मदद कर सकें उतना बेहतर है, उनके लिए जितनी आसानी पैदा कर सकें यही हमारी ख्वाहिश है। फैमिली वेलफेयर वर्कर हैं महवेश, इससे पूछते हैं ये कितने सिख यात्री ख्वातीन को देख चुकी हैं। जी अस्सलाम वालेकुम। हमारा हर दफ़ा जब सिख यात्रियों की आमद होती है तो उस वक्त हम अब यहाँ पे एक मेडिकल फ्री कैंप लगाते हैं इनके लिए। इसमें भी अब हम दो दिन से यहाँ पे हैं तो इसमें तकरीबन हम लोगों ने 100 मरीज़ तक इनके देख लिए हैं। इसमें मुख्तलिफ बीमारियों के होते हैं, थकावट के होते हैं, डायरिया के पेशेंट्स होते हैं, किसी को कोई सीरियस मसला हो जाए तो उसके लिए हम रेफ़र भी कर देते हैं इन पेशेंट्स को हॉस्पिटल में। जसवीर कौर टिवाना मेरे साथ मौजूद हैं, ये भारत से आई हैं, तो इनसे पूछते हैं पाकिस्तान आकर इसको इनको कैसा लगा है ये विसाखी मेले में शिरकत कर रही हैं। वाहेगुरु जी का खालसा वाहेगुरु जी की फतेह। सारे पंथ खालसे ने विसाखी दे सीजन दिवस की लख लख वधाई होवे। असी पाकिस्तान विसाखी दे इतिहास मेले ते आए हैं जो कि साढ़े गुरु प्रार्थना का यह असली स्थान है। सानू इत्थे आंदे असी बहुत चाहवान सी, पहला भी असी पिछे गुरु नानक देव जी के प्रकाश दिहाड़े ते पहुँचे सी। पहला तो असी इत्थे दियां सरकारां दा बहुत बहुत धन्यवाद करते हैं कि जो सानू इत्थे दे वीज़े दे के इत्थे दियां धार्मिक स्थानां दे साडे गुरु पीरां दी धरती दे सानू दर्शन कराउंदे ने। असी बहुत इन्हां दे धन्यवादी हाँ। तो बाकी सानू पहला भी गुरु नानक देव जी प्रकाश दिहाड़े असी पहुँचे सी, सानू बहुत चंगा लग्या। इसी करके असी दोबारा ट्राई की है होर संगतां नू नाल लेके आए हैं कि चलो दर्शन करो। ये साडा असली पंजाब है, असी नहीं पाकिस्तान सब दे, ये साडे सारे भैन भरा ने। बहुत प्यार बहुत सत्कार सानू इत्थे दे दो मुलाजम वीर भैन भरा बहुत सत्कार मिलता। सानू बहुत चंगा लग्या, बहुत अच्छा लगता कि असी बार बार इत्थे आईए। सानू मन दे विच यही सी कि गुरु नानक देव जी दे प्रकाश दिहाड़े दे तां आ गए भी हुण असी विसाखी ते जाके भी उत्थे संगतां दे दर्शन करिए। ਵੀ ਬਹੁਤ ਅੱਛਾ ਲੱਗਿਆ। ਅਸੀਂ ਵਾਰ ਵਾਰ ਕਹਿੰਦੇ ਇੱਥੇ ਦੀਆਂ ਸਰਕਾਰਾਂ ਨੂੰ ਕਿ ਵੀਜ਼ੇ ਦੇ ਵਿੱਚ ਹੋਰ ਵੀ ਵਾਧਾ ਕੀਤਾ ਜਾਵੇ, ਇੱਥੇ ਦੇ ਭੈਣ ਭਰਾਵਾਂ ਨੂੰ ਵੀ ਇੰਡੀਆ ਦਾ ਵੀਜ਼ਾ ਦਿੱਤਾ ਜਾਵੇ ਜਾਣ ਬਾਰੇ, ਕਿਉਂਕਿ ਇਹ ਵੀ ਆਪਣੇ ਭੈਣ ਭਰਾਵਾਂ ਤੋਂ ਵਿਛੜੇ ਹੋਇਆਂ ਤੋਂ ਬਹੁਤ ਉਤਾਵਲੇ ਨੇ ਮਿਲਣ ਵਾਸਤੇ ਤਰਸ ਰਹੇ ਨੇ। ਅੱਜ ਦੀ ਘੜੀ ਇਹ ਭੈਣ ਭਰਾ ਬਹੁਤ ਉਤਾਵਲੇ ਨੇ, ਮਿਲਣਾ ਚਾਹੁੰਦੇ ਨੇ। ਅਸੀਂ ਇਹੀ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਵੀ ਵੀਜ਼ੇ ਦਿੱਤੇ ਜਾਣ, ਇਹ ਵੀ ਉੱਧਰ ਜਾ ਕੇ ਆਪਣੇ ਪੀਰਾਂ ਦੀ ਧਰਤੀ 'ਤੇ ਜਾ ਕੇ ਨਮਸਕਾਰ ਕਰਨ ਅਤੇ ਸਾਰੇ ਭੈਣ ਭਰਾਵਾਂ ਨੂੰ ਮਿਲਣ। ਵਾਰ ਵਾਰ ਇਹੀ ਹੈ ਸਾਰਿਆਂ ਨੂੰ ਕਿ ਬਹੁਤ ਚੰਗਾ ਲੱਗਿਆ, ਬਹੁਤ ਅੱਛਾ ਲੱਗਿਆ ਗੁਰੂ ਨਾਨਕ ਦੇਵ ਜੀ ਦੇ ਸਾਰੇ ਅਸਥਾਨ ਦੇਖ ਕੇ। ਬਹੁਤ ਭੈਣ ਭਰਾਵਾਂ ਨੇ ਸਤਿਕਾਰ ਕੀਤਾ, ਅਸੀਂ ਇਹੀ ਕਹਿੰਦੇ ਵੀ ਅਸੀਂ ਵਾਰ ਵਾਰ ਇੱਥੇ ਆਈਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਕਿਆ ਹੈ ਜੀ? ਨਾ ਜਗਤਾਰ ਸਿੰਘ ਸਿੱਖੋਂ। ਔਰ ਕਿਆ ਪੈਗਾਮ ਦੇਂਗੇ ਯਹਾਂ ਵਿਸਾਖੀ ਮੇਲੇ ਮੈਂ ਆਕਰ ਇੰਤਜ਼ਾਮਾਤ ਕੇ ਮੁਤਲਿਕ? ਨਹੀਂ ਇੰਤਜ਼ਾਮ ਬਹੁਤ ਆਲੇ ਦਰਜੇ ਕੇ ਹੈ, ਬਹੁਤ ਅੱਛੇ ਇੰਤਜ਼ਾਮ ਕੀਏ ਹੈਂ ਗੌਰਮੈਂਟ ਨੇ। ਔਰ ਯਹਾਂ ਆ ਕੇ ਬਹੁਤ ਖੁਸ਼ੀ ਲੱਗੀ, ਯਹਾਂ ਕੇ ਲੋਕੋਂ ਨੇ ਬਹੁਤ ਸਾਰਾ ਪਿਆਰ ਦਿਆ। ਐਸਾ ਹੀ ਭਾਈਚਾਰਾ ਪ੍ਰੇਮ ਬਣਨਾ ਚਾਹੀਏ, ਜੈਸੇ ਹਮ ਲੋਕ ਇੱਧਰ ਆਤੇ ਹੈਂ, ਤੁਸੀਂ ਲੋਕ ਵੀ ਉੱਧਰ ਆਓ ਸਾਡੇ ਕੋਲ ਉੱਥੇ, ਅਤੇ ਸਾਡਾ ਮਨ ਵੀ ਖੁਸ਼ੀ ਹੋਏਗੀ। ਇੰਤਜ਼ਾਮਾਤ ਠੀਕ ਹੈ? ਬਹੁਤ ਵਧੀਆ ਇੰਤਜ਼ਾਮ ਹੈ ਜੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ ਜੀ। ਸ਼ਹਿਰ ਬਹੁਤ ਖੂਬਸੂਰਤ ਲੱਗਾ ਦੇਖ ਕੇ, ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਆਏਗੇ। ਤੁਹਾਡਾ ਨਾਮ ਕਿਆ ਹੈ? ਮੇਰਾ ਨਾਮ ਕਮਲਜੀਤ ਹੈ। ਪਾਕਿਸਤਾਨ ਆਏ ਹੋ ਗੁਰਦੁਆਰਾ ਪੰਜਾ ਸਾਹਿਬ, ਤੁਸੀਂ UK ਤੋਂ ਆਏ ਹੋ? ਹਾਂਜੀ, ਅਸੀਂ UK ਲੰਡਨ ਤੋਂ ਆਏ ਹਾਂ। ਪਾਕਿਸਤਾਨ ਆ ਕੇ ਕਿਵੇਂ ਲੱਗਾ ਗੁਰਦੁਆਰਾ ਪੰਜਾ ਸਾਹਿਬ? ਸਾਨੂੰ ਪੰਜਾ ਸਾਹਿਬ ਬਹੁਤ ਅੱਛਾ ਲੱਗਾ,
ਅਸੀਂ ਬਾਬਾ ਜੀ ਦੇ ਉੱਥੇ ਪੰਜਾ ਸਾਹਿਬ ਦੇ ਇਸ਼ਨਾਨ ਕਰਕੇ ਆਏ ਹਾਂ ਤਾਂ ਇੱਥੇ ਸੇਵਾਦਾਰ ਵੀ ਕਾਫੀ ਹੈਲਪਫੁੱਲ ਆ, ਉਹਨਾਂ ਨੇ ਸਾਡੀ ਕਾਫੀ ਮਦਦ ਕੀਤੀ ਆ, ਤਾਂ ਇੱਥੇ ਸਾਰੇ ਹੁਣ ਕਾਫੀ ਬਿਜ਼ੀ ਹੋ ਰਿਹਾ ਆ। ਅਸੀਂ ਉੱਪਰ ਵੀ ਬਲੀ ਕੰਧਾਰੀ ਵੀ ਜਾ ਕੇ ਦਰਸ਼ਨ ਕਰਾਂਗੇ, ਤਾਂ ਸਾਨੂੰ ਇੱਥੇ ਜਗ੍ਹਾ ਬਹੁਤ ਅੱਛੀ ਲੱਗੀ, ਇੱਥੇ ਕਾਫੀ ਸਿਕਿਉਰਿਟੀ ਵੀ ਹੈ। ਤੋ ਬਾਕੀ ਹੁਣ ਅਸੀਂ ਬਾਅਦ ਵਿੱਚ ਇਸ਼ਨਾਨ ਵੀ ਕਰਾਂਗੇ ਤਾਂ ਲੰਗਰ ਵੀ ਛਕਾਂਗੇ, ਤਾਂ ਸਾਨੂੰ ਇੱਥੇ ਦਾ ਮਾਹੌਲ ਬਹੁਤ ਵਧੀਆ ਲੱਗਾ, ਬਹੁਤ ਰੌਣਕੀ ਹੈ, ਤਾਂ ਇੱਦਾਂ ਹੀ ਭਾਗਾ ਭਰਿਆ ਚੜ੍ਹਦੀ ਕਲਾ ਵਿੱਚ ਰਹੇ ਹਮੇਸ਼ਾ। ਥੈਂਕ ਯੂ ਤੁਹਾਡਾ ਬਹੁਤ ਬਹੁਤ। ਇੰਡੀਆ ਸੇ ਬਹੁਤ ਅੱਛਾ ਲੱਗਿਆ, ਪਾਕਿਸਤਾਨ ਹਮੇ ਪੰਜਾਬ ਸਾਹਿਬ ਗੁਰਦੁਆਰੇ ਰਹੇ ਹਾਂ ਕੱਲ੍ਹ, ਬਹੁਤ ਅੱਛਾ ਲੱਗਿਆ, ਜੋ ਸੰਗਤ ਹੈ ਸਭ ਬਹੁਤ ਪਿਆਰ ਨਾਲ, ਲੰਗਰ ਪਾਣੀ ਚੱਲ ਰਿਹਾ, ਖੁੱਲ੍ਹੇ ਲੰਗਰ ਪਾਣੀ ਚੱਲ ਰਿਹਾ, ਬਹੁਤ ਅੱਛਾ ਹੈ ਪਾਕਿਸਤਾਨ, ਬਹੁਤ ਅੱਛਾ ਪੰਜਾਬ ਸਾਹਿਬ ਗੁਰਦੁਆਰ, ਬਹੁਤ ਅੱਛਾ ਲੱਗਿਆ, ਜੋ ਅਸੀਂ ਜਮਾਨ ਹੈ ਬਹੁਤ ਅੱਛੇ ਨੇ, ਸਭ ਭੈਣ ਭਾਈ ਇੱਕ ਸਾਰੇ ਸਭ ਬਹੁਤ ਅੱਛੇ। ਹਾਂਜੀ ਬਿਸਮਿਲ੍ਲਾ ਰਹਿਮਾਨ ਰਹੀਮ, ਅੱਜ ਵਿਸਾਖੀ ਦੇ ਸਿਲਸਿਲੇ ਵਿੱਚ ਯਹਾਂ ਪੇ ਹਮਾਰੇ ਸਿੱਖ ਯਾਤਰੀ ਆਏ ਹੋਏ ਹਿੰਦੁਸਤਾਨ ਸੇ ਵੀ ਔਰ ਪਾਕਿਸਤਾਨ ਕੇ ਮੁਖਤਲਿਫ ਕੋਨੋ ਸੇ, ਔਰ ਤਕਰੀਬਨ 7 to 10 ਹਜ਼ਾਰ ਕੇ ਕਰੀਬ ਸਿੱਖ ਯਾਤਰੀ ਹੈ, ਜਿਸਮੇ ਸੇ ਤਕਰੀਬਨ 2 ਹਜ਼ਾਰ ਸਿੱਖ ਯਾਤਰੀ ਜੋ ਹੈ ਮੁੰਬਈ ਸੇ ਤਸ਼ਰੀਫ ਆਏ, ਔਰ ਇਸਮੇ ਵਿਸਾਖੀ ਦਾ ਇੱਕ ਫੈਸਟੀਵਲ ਹੈ ਜਿਸਮੇ ਕੱਲ੍ਹ ਭੋਗ ਕੀ ਰਸਮ ਫਾਈਨਲੀ ਅਦਾ ਕੀ ਜਾਏਗੀ, ਉਸਕੇ ਬਾਅਦ ਯਾਤਰੀ ਸਾਹਿਬਾਨ ਜੋ ਹੈ ਜੋ ਆਪਣੇ ਆਪਣੇ ਮੰਜ਼ਿਲੋਂ ਕੀ ਤਰਫ ਵਾਪਸ ਲੌਟ ਜਾਏਗੇ। ਔਰ ਇਸ ਸਿਲਸਿਲੇ ਮੈਂ ਦੱਸਦਾ ਚਲੂੰਗੀ ਕਿ ਇੰਤਜ਼ਾਮੀਆਂ, ਡਿਸਟ੍ਰਿਕਟ ਇੰਤਜ਼ਾਮੀਆਂ, ਤਹਿਸੀਲ ਮਿਊਨਸਪਲ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਕੀ ਤਰਫ ਸੇ ਬੜੇ ਖਾਤਫਾ ਇੰਤਜ਼ਾਮਾਤ ਕੀਏ ਗਏ, ਔਰ ਇਹ ਸਭ ਇੰਤਜ਼ਾਮਾਤ ਹੀ ਆਪਣੇ ਡਾਇਰੈਕਟਰ ਇੰਡਸਟ ਪ੍ਰਾਪਰਟੀ ਬੋਰਡ ਕੀ ਐਫਰਟਸ ਕੋ ਕੰਪਲੀਮੈਂਟ ਕਰਨੇ ਕੇ ਲੀਏ ਕੀਏ ਹੈ, ਔਰ ਹਮਾਰੀ ਕੋਸ਼ਿਸ਼ ਹੈ ਗਵਰਨਮੈਂਟ ਆਫ ਪਾਕਿਸਤਾਨ ਕੀ, ਗਵਰਨਮੈਂਟ ਆਫ ਪੰਜਾਬ ਕੀ, ਔਰ ਜ਼ਿਲ੍ਹੇ ਇੰਤਜ਼ਾਮੀਆ ਅਟਕ ਕੀ, ਹਮਾਰੇ ਜੋ ਮਹਿਮਾਨ ਆਏ ਜੋ ਫਰਵਾ ਫੀਸ ਜਾਏ, ਉਹਨਾਂ ਨੇ ਕਿਸੇ ਕਿਸਮ ਕੀ ਦਿੱਕਤ ਜਾਂ ਤਕਲੀਫ ਜਾਂ ਪਰੇਸ਼ਾਨੀ ਕਾ ਸਾਹਮਣਾ ਨਾ ਕਰਨਾ ਪੜੇ, ਔਰ ਕਿਉਂਕਿ ਇਹ ਹਮਾਰੇ ਇੱਕ ਸਫੀਰ ਕੀ ਹੈਸੀਅਤ ਰੱਖਤੇ ਹੈ ਜੀ, ਔਰ ਹਮ ਇਨਕੋ ਡਿਊ ਪ੍ਰੋਟੋਕੋਲ ਜੋ ਹੈ ਉਨਕੋ ਫਾਲੋ ਕਰ ਰਹੇ ਹੈ।